ਵੇਖ ਸਾਲੀ ਕੁੱਤੀ ਜਾਤ ਦੁਪਹਿਰੇ ਗਿੱਧਾ ਜੋਰੇ ਨੂੰ ਮੇਰੇ ਸਾਲੇ ਦੀ ਐ ਬੁਲਾ ਰਹੀ ਹੈ ਜਿਵੇਂ ਮੇਰਾ ਸਾਲਾ ਡਾਕੂ ਹੋਵੇ। कोई ना मेरे भाई च हले अणख नहीं जागी, जिद्दण अणख जाग पी ना तेरे सूर मैं पीजू। मैं सोनू दोनों नु ना दोनों नु तेल पाके फूक नु तेल पाके बख जो मैनू रियाज कर दो। ਮੈਂ ਤਾਂ ਅਜੇ ਬਚਾਉਣੀ ਹੈ। ਬਚਾਲੋ ਬਚਾਲੋ, ਮੱਛੀ ਬਦਮਾਸ਼ ਮੇਰਾ ਪਿੱਛਾ ਕਰ ਰਿਹਾ। ਓ ਤੂੰ ਮੇਰੇ ਖੇਸ ਚ ਲੁਕ ਜਾ। ਆਏ ਓਏ ਮੇਰੇ ਖੇਸ ਚ ਲੁਕ ਗਈ ਓਏ। ਕਿੱਥੇ ਆਏ ਓਏ ਬਿੱਲੋ? ਕਿਹੜੀ ਬਿੱਲੋ? ਤੁਸੀਂ ਮਗਰ ਕਿਉਂ ਪਿਓ ਜੀ? ਧਿਆਨ ਦੀ ਤੈਂ ਦੱਸ ਕੀ ਲੈਣਾ ਯਾਰ, ਉਸਤਾਦ ਉਹਨੂੰ ਡਾਂਸਰ ਬਣਾਉਣੀ ਚਾਹੁੰਦਾ ਯਾਰ। ਬੜਾ ਸੋਹਣਾ ਨੱਚਦੀ ਹੈ ਕਬੂਤਰੀ। ਉਸਤਾਦ ਨੇ ਗਿੱਧੇ ਵਿੱਚ ਨੱਚਦੀ ਦੇਖੀ ਸੀ ਓਏ। ਤੇ ਹੁਣ ਮੈਂ ਬੇਰੁਜ਼ਗਾਰ ਕੁੜੀਆਂ ਨੂੰ ਰੁਜ਼ਗਾਰ ਦੇਵਾਂਗਾ ਤੇ ਉਹਨਾਂ ਨੂੰ ਡਾਂਸ ਸਿਖਾ ਕੇ ਵਧੀਆ ਵਧੀਆ ਡਾਂਸਰਾਂ ਬਣਾਵਾਂਗਾ। ਤੇਰੇ ਤੋਂ ਕਿਹਨੇ ਸਿੱਖਣਾ? ਭੈਣ ਦੀ ਘਰੋਂ ਘਰੀ ਜਾ ਕੇ ਚੱਕ ਲਿਆਵਾਂਗੇ ਯਾਰ, ਆਪਣੇ ਨਾਲ ਤਾਰੀ ਬਾਈ ਹੈਗਾ ਯਾਰ, ਤੂੰ ਰਹਿਣ ਦੇ ਯਾਰ। ਇਹ ਕੌਣ ਹੈ ਓਏ? ਸਾਡੀ ਭਾਬੀ ਮਰ ਗਈ ਤੇ ਤੁਸੀਂ ਮੈਨੂੰ ਦੱਸਿਆ ਨੀ ਮੱਖਣਾ? ਰਾਤ ਚੰਗੀ ਭਲੀ ਸੀ, ਖੁੱਲ ਕੇ ਲੜੀ ਹੈ, ਗਾਲਾਂ ਦਿੱਤੀਆਂ ਨੇ, ਮਿਹਣੇ ਦਿੱਤੇ ਨੇ, ਤੜਕੀ ਪਾਣਾ ਵਰਤ ਗਿਆ। ਓਏ ਨੀ ਭਾਬੀ ਤੇ ਬਸ ਰੋਵੋ ਨਾ ਓਏ, ਕਰ ਬਾਲੀਆਂ ਤਾਂ ਸਭ ਦੇ ਸਾਂਝੀਆਂ ਹੁੰਦੀਆਂ ਨੇ ਬੱਲਿਆ। ਹਾਏ ਹਾਏ, ਮੇਰਾ ਭਾਰ ਹੌਲਾ ਹੋ ਗਿਆ, ਮੈਂ ਇਕੱਲਾ ਰਹਿ ਗਿਆ। ਚੁੰਮ ਲਾ ਓਏ। ਓਏ ਮੂੰਹ ਤੇ ਠੁੱਡਾ ਮਾਰੂਗੀ। ਮੂੰਹ ਦਿਖਾ ਦੋ ਮੈਨੂੰ ਓਏ। ਬਦਮਾਸ਼ਾਂ ਦੇ ਮੂੰਹ ਤੇ ਥੁੱਕਦੀ ਤੀ। ਚੰਗਾ ਚਾਂਦੀ ਬਾਰੀ ਇਹਨੂੰ ਮੈਂ ਗਲਤਾਂ ਲਾ ਲਵਾਂ ਸੋਹਣਿਆ। ਮੇਰੇ ਤਾਂ ਹੁਣ ਜ਼ਿਆਦਾ ਆ, ਹਾਏ ਮੈਂ ਨਾਲ ਹੀ ਜਾਣਾ। ਓਏ ਮੈਨੂੰ ਜਾਣ ਦਿਓ, ਮੈਂ ਫੇਰ ਆ ਜੂ। ਨਹੀਂ ਮੈਨੂੰ ਜਾਣ ਦਿਓ। ਰੰਨਾ ਦੇ ਪਿਛੋੜੇ ਬੜੇ ਪੈੜੇ ਹੁੰਦੇ ਨੇ ਪਾਈਓ, ਚਲੋ ਬਾਈ ਮੁੰਡਿਓ ਇਹਨਾਂ ਨੂੰ ਰੋ ਲੈਣ ਦੋ। ਉਹ ਕੀ ਗੰਦ ਪਾਇਆ ਸਾਲਿਆਂ ਨੇ? ਕੌਣ ਮਰ ਗਿਆ? ਮੈਂ ਤਾਂ ਸੁਪਨੇ ਚ ਨਜ਼ਾਰੇ ਲੈਂਦਾ ਫਿਰਦਾ ਬਾਪੂ। ਮੈਂ ਤਾਂ ਇਹਨੂੰ ਰਾਹ 'ਚ ਮਿਲਿਆ ਸੀ। ਰਾਹ 'ਚ ਮਿਲਿਆ ਸੀ? ਫਿਰ ਮੈਂ ਇੱਥੇ ਕੀ ਕਰ ਰਿਹਾ? ਸ਼ਰਮ ਕਰ, ਇਸ ਉਮਰੇ ਸਾਡੇ ਸੁਪਨੇ 'ਚ ਫਿਰਦਾ ਹੈ? ਚੱਲ ਨਿਕਲ ਸਾਡੇ ਸੁਪਨੇ 'ਚੋਂ। ਅਸੀਂ ਫੜੇ ਗਏ, ਫੜੇ
ਕੰਜਰਖਾਨਾ ਕਰਦੇ ਹੋ ਤੁਸੀਂ ਘਰੇ ਰਹਿ ਕੇ? ਸਾਲਿਓ ਮੇਰੀ ਦਾੜੀ 'ਚ ਖੇ ਪਾਉਂਦੇ ਹੋ ਤੁਸੀਂ? ਤੁਹਾਨੂੰ ਮੈਂ ਥਾਣੇ ਫਸਾਉਂ ਪੁੱਤ? ਨਹੀਂ ਬਜ਼ੁਰਗਾ, ਇਹਨਾਂ ਦਾ ਕੋਈ ਕਸੂਰ ਨਹੀਂ। ਇਹਨਾਂ ਨੇ ਮੈਨੂੰ ਬਦਮਾਸ਼ਾਂ ਤੋਂ ਬਚਾਇਆ। ਇਹ ਤਾਂ ਬਹੁਤ ਚੰਗੇ ਨੇ। ਰੱਬ ਨੇ, ਅੱਜ ਰੱਬ ਨੇ ਮੈਨੂੰ ਦੋ ਬੀਰ ਦਿੱਤੇ। ਪਰ ਧੀਏ, ਮੱਛਰ ਤੈਨੂੰ ਕਿਉਂ ਫੜਨਾ ਚਾਹੁੰਦਾ? ਉਹ ਮੈਨੂੰ ਧੱਕੇ ਨਾਲ ਡਾਂਸਰ ਬਣਾਉਣਾ ਚਾਹੁੰਦਾ। ਕਿਉਂ? ਉਸ ਕੰਜਰ ਦਾ ਦਿਮਾਗ ਹਿੱਲਿਆ ਹੋਇਆ, ਹੁਣ ਉਹ ਕੰਜਰਖਾਨੇ ਤੇ ਉਤਰੇ ਆਇਆ। ਚੱਲ ਭਾਈ, ਤੈਨੂੰ ਤੇਰੇ ਘਰੇ ਛੱਡ ਕੇ ਆਵਾਂ। ਉਹ ਮੈਂ ਤਾਂ ਉੱਥੇ ਦਾ ਹੀ ਉੱਥੇ ਬਿੱਲੋ ਰਹਿ ਗਿਆ, ਨੀ ਮੈਂ ਤਾਂ ਉੱਥੇ ਦਾ ਹੀ ਉੱਥੇ ਬਿੱਲੋ ਰਹਿ ਗਿਆ, ਨੀ ਦੁਨੀਆ ਪਹੁੰਚ ਗਈ ਚੰਨ ਤੇ, ਹਿੱਲ ਗਿਆ ਦਿਮਾਗ ਤੇਰੇ ਯਾਰ ਦਾ, ਨੀ ਰੱਖਦੇ ਨੇ ਘਰੇ ਬੰਨ ਕੇ, ਨੀ ਰੱਖਦੇ ਨੇ ਘਰੇ ਬੰਨ ਕੇ ਗੋਰੀਏ। ਅੱਜ ਨਾਗ ਪੰਚਮੀ ਹੈ, ਜਾ ਸਿੰਦਰੇ ਦੁੱਧ ਬਣਾ ਕੇ ਲਿਆ ਜੋਰੇ ਵਾਸਤੇ। ਹਾਂ ਬਈ ਜੋਰੇ ਸਿਆ, ਕੀ ਕਹਿੰਦੇ ਫਿਰ ਕੰਪਨੀ ਵਾਲੇ? ਉਹ ਮੈਂ ਤਾਂ ਟਿੱਬਿਆਂ ਤੇ ਪਾਣੀ ਚਾੜਤਾ ਜੀਜਾ। ਅੱਛਾ, ਬੈਲਦਾਰੀਆਂ ਲੱਡੂ ਪੰਜੂ ਨੂੰ ਨਹੀਂ ਮਿਲਦੀਆਂ? ਗੱਲ ਪੱਕੀ ਹੋ ਗਈ, ਘੱਟੋ ਘੱਟ 12-13 ਲੱਖ ਲੱਗੂ, 5-6 ਲੱਖ ਦਾ ਅੱਡੇ ਲੱਗੂ। ਲੈ ਫਿਰ ਆਪਾਂ ਨੂੰ ਬਚੂਗਾ ਕੀ? ਹੋਏ ਹੋਏ, ਆਪਣੇ ਖਾੜੇ ਲੱਗਣ ਲੱਗਣਗੇ। 1 ਲੱਖ ਤਾਂ ਖਾੜੇ ਦਾ ਮੂਲ ਹੀ ਗੱਲ ਹੈ ਭੈਣੇ। ਮਹੀਨੇ 'ਚ 30 ਲੱਖ, ਇੰਨਾ ਪੈਸਾ ਰੱਖਾਂਗੇ ਕਿੱਥੇ? ਪਰ ਜਿਹੜੇ ਪਹਿਲਾਂ ਖਰਚ ਕਰਾਂਗੇ ਕੰਜਰਾ, ਉਹ ਕਿੱਥੋਂ ਆਉਣਗੇ? ਲੈ ਬੁੜੇ ਦੇ ਗੱਲ 'ਚ ਦਿਓ ਗੂਠਾ, ਮੇਰਾ ਮਤਲਬ ਮਾਸੜ ਤੇ ਜ਼ੋਰ ਪਾਓ। ਲੈ ਉਹ ਤਾਂ ਕੌਡੀ ਨਹੀਂ ਦਿੰਦਾ, ਭਾਲਦਾ ਝੋਟਿਆਂ ਦੇ ਘਰੋਂ ਲੱਸੀਆਂ। ਇਹ ਕੰਮ ਤੁਸੀਂ ਮੇਰੇ ਤੇ ਛੱਡ ਦਿਓ, ਨਾਲੇ ਸਾਡੀ ਕੋਈ ਇੱਜ਼ਤ ਹੈ। ਗੱਲ ਸੁਣ ਜੋਰਾ ਸਿਆ, ਉਹ ਪੋਸਟਰ ਕਹਿ ਦੀ ਵੱਡੇ ਵੱਡੇ ਬਣਾਉਣੋ। ਉਹ ਤੂੰ ਦੇਖੀ ਤਾਂ ਸਹੀ ਪ੍ਰਾਹੁਣਾ ਜੀ, ਇੱਕ ਪਾਸੇ 3 ਫੁੱਟੋ ਤੁਰਲੇ ਵਾਲੀ ਪੱਗ, ਦੂਜੇ ਪਾਸੇ ਸ਼ਿੰਦਰ ਦੀ ਫੋਟੋ। ਥੱਲੇ ਲਿਖਿਆ ਉਹ ਕੈਸਰ ਦਾ ਨਾਂ, ਜੱਟਾਂ ਦੀ ਨਾਰ, ਪੇਸ਼ਕਸ਼ ਮੇਰੀ ਫੋਟੋ। ਮੈਂ ਤਾਂ ਅੱਜ ਹੀ ਜਾਂਦੀ ਸ਼ਹਿਰ ਨੂੰ, ਉਹਦੇ ਵਿੱਚ ਕੀ ਕਹਿੰਦੇ ਹੁੰਦੇ ਨੇ ਉਹ ਸ਼ਹਿਰ ਦੇ ਵਿੱਚ ਜਿੱਥੇ ਸੋਹਣਾ ਬਣਦੇ ਨੇ ਉਹ ਬੋਟੀ ਪਾਰਲਰ, ਉੱਥੇ ਜਾਊਂਗੀ। ਉੱਥੇ ਕਢਾ ਲੈ ਸਹੇਲੀਆਂ ਸਹੇਲੀਆਂ, ਇਹ ਟਿੱਕੀਆਂ ਕਰਾ ਲੈ। ਓਏ ਕੰਸ ਮਾਮੇ, ਜੇ ਆਪਾਂ ਕੈਸਟ ਦਾ ਨਾਂ ਜੈਲਦਾਰਾਂ ਦੀ ਕੁੜੀ ਰੱਖੀਏ ਫਿਰ? ਇੰਡੀਆ ਜੀ ਜ਼ਮੀਨ ਨਾਲ ਗੱਲ ਕਰ, ਸਾਡੀ ਕੋਈ ਇੱਜ਼ਤ ਹੈ? ਉਹ ਭੈਣ ਦੇਣ ਦਿਆ, ਜੇ ਸ਼ਰਮ ਲਾਹੀ ਹੈ ਤਾਂ ਚੰਗੀ ਤਰ੍ਹਾਂ ਲਾਹੋ। ਉਹ ਦੇਖ ਦੇਖ, ਕਿਤੇ ਮੇਰੀ ਫੋਟੋ ਤਾਂ ਨਹੀਂ ਆਈ? ਅੱਜ ਮੇਰਾ ਆਰਟੀਕਲ ਲੱਗਣਾ ਸੀਗਾ। ਹੈਗਾ ਨਾ ਸਮਾਂ ਮਿਲ ਦੇਣ। ਹਾਏ ਹਾਏ ਓਏ, ਕੁਛ ਖਬਰੀ, ਕੁਛ ਖਬਰੀ। ਕਿਉਂ, ਅਖਬਾਰ ਚੋਂ ਕਾਕਾ ਨਿਕਲ ਆਇਆ? ਓਏ, ਇੱਕ ਕਲਾਕਾਰ ਹੋਰ ਚੜ੍ਹਾਈ ਕਰ ਗਿਆ। ਬੱਲੇ, ਇਹ ਘਾਟਾ ਕਦੇ ਪੂਰਾ ਨਹੀਂ ਹੋਣਾ, ਇਹ ਘਾਟਾ ਤਾਂ ਹੁਣ ਭੋਲਾ ਪੂਰਾ ਕਰੂਗਾ, ਭੋਲਾ। ਓ ਵਧੀਆ ਹੋਇਆ, ਲੁਧਿਆਣੇ ਫੱਟਾ ਲਾਉਣ ਵਾਸਤੇ ਜਗ੍ਹਾ ਬਚੀ। ਓਏ ਓ ਬੱਲੇ ਓਏ, ਅਖਬਾਰ ਵਾਲਿਓ ਜਿਉਂਦੇ ਰਹੋ, ਓਏ ਇਹੋ ਜਿਹੀਆਂ ਫੋਟੋਆਂ ਛਾਪਿਆ ਕਰੋ। ਦੇਖ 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 ਦੇਖ, ਸਾਲੇ ਕਿਵੇਂ ਗੰਦ ਪਾਉਂਦੇ ਆ ਸਾਲੇ ਬਣਿਆ ਫੋਟੋਆਂ ਦੇ। ਆਹ ਅਖਬਾਰਾਂ ਵਾਲੇ ਵੀ ਸਾਲੇ ਕਸੂਤੀਆਂ ਕਸੂਤੀਆਂ ਫੋਟੋਆਂ ਛਾਪਦੇ ਆ ਮੁੰਡੇ ਖਰਾਬ ਕਰਨ ਨੂੰ। ਅਖਬਾਰ ਵੀ ਇਹਨਾਂ ਸਿਰ ਤੇ ਵਿਕਦਾ ਬਾਪੂ, ਤੈਨੂੰ ਕੀ ਪਤਾ? ਕੁੜੀਆਂ ਨੀ ਸ਼ਰਮ ਮੰਨਦੀਆਂ, ਦੇਖ ਕਿਹੋ ਜਿਹੇ ਕੱਪੜੇ ਪਾ ਪਾ ਕੇ ਫੋਟੋਆਂ ਖਿਚਾਉਂਦੀਆਂ ਨੇ, ਮੈਨੂੰ ਸਮਝ ਨੀ ਆਉਂਦੀ ਇਹਨਾਂ ਕੁੜੀਆਂ ਦੀ। ਬਾਪੂ ਸ਼ਰਮ ਮੰਨ, ਭੈਣ ਦੇਣ ਦਿਆ, ਕੁੜੀਆਂ ਨੂੰ ਕਿਸ ਉਮਰੇ ਸਮਝ ਰਿਹਾ? ਚੰਗਾ ਚੰਗਾ, ਤੇਰੀ ਇਹ ਕਸਰ ਸੀ। ਚਲੋ ਓਏ, ਦੁਕਾਨਾਂ ਤੇ ਜਾਓ ਟਰਾਲੀ ਲੈ ਕੇ। ਅਸੀਂ ਰਿਆਜ਼ ਕਰਨਾ ਹੈ, ਸਾਡੇ ਕੋਲੇ ਕਿੱਥੇ ਟਾਈਮ? ਸਾਰੀ ਦਿਹਾੜੀ 'ਚ ਬੇੜੇ 'ਚ 10 ਗੇੜੇ ਮਾਰਦੇ ਨੇ, ਕੱਲ ਜਨਾਨੀਆਂ ਲੜਦੀਆਂ ਸੀ, ਵਿੱਚ ਖੜਾ ਰਿਹਾ। ਕਿਸੇ ਦੀ ਲੜਾਈ ਛੱਡਣਾ ਕੋਈ ਪਾਪ ਹੈ? ਓਏ ਬੰਦੇ ਲੜਦੇ ਹੋਣਗੇ, ਪਰਲੀ ਗਲੀ ਲੰਘ ਜਾਣਗੇ, ਜੇ ਜਨਾਨੀਆਂ ਲੜਦੀਆਂ ਹੋਣਗੇ ਵਿੱਚ ਫਸਣਗੇ, ਵੀ ਕਦੇ ਤਾਂ ਧੱਕਾ ਵੱਜੂ। ਓਏ ਰੱਬ ਦੇ ਲੜ ਲੱਗੋ ਓਏ, ਸਾਲੇ ਮਨਮੁਖ ਪਾਪੀ ਪੁਰਸ਼। ਜਦੋਂ ਨਿੱਤ ਨਵਾਂ ਵਿਆਹ ਕਰਾਉਂਦਾ ਸੀ ਉਦੋਂ ਇੰਨੇ ਨਜ਼ਾਰੇ ਆਉਂਦੇ ਸੀ, ਹੁਣ ਤਾਂ ਕੋਈ ਨਜ਼ਾਰਾ ਹੀ ਨਹੀਂ ਆਉਂਦਾ। ਤੈਨੂੰ ਮੈਂ ਚਾਹੁੰਦੀ ਮੇਰੇ ਮਾਰੀ